ਹਾਂਜੀ, ਅੱਜ ਆਪਾਂ ਆਏ ਸੀਗੇ ਜੀ ਜੋ ਕੁੰਭ ਸਾਈਡ ਆਪਣੀ ਸਕੂਲ ਸਰਕਾਰੀ ਐਲੀਮੈਂਟਰੀ ਦੇ ਵਿੱਚ ਸਾਈਡ ਚਲੀ ਜਾ ਰਹੀ ਹੈ ਤੇ ਉਹਦੇ ਵਿੱਚ ਆਪਾਂ ਅੱਜ ਵਾਟਰ ਟੈਂਕ ਨੂੰ ਇੰਸਟਾਲ ਕਰਨਾ ਸੀ। ਜਿਵੇਂ ਹੀ ਆਪਾਂ ਟੈਂਕੀ ਕੋਠੇ ਦੇ ਉੱਤੇ ਚੜਾਈ ਤਾਂ ਆਪਾਂ ਨਾਲ ਦੀ ਨਾਲ ਦੇਖਿਆ ਜੀ ਉੱਥੇ ਮਿਸਤਰੀ ਵੀਰ ਨੇ ਪੋਜੀਸ਼ਨ ਬਹੁਤ ਗਲਤ ਬਣਾਇਆ ਸੀ ਤੇ ਮਾਸਟਰੀ ਉਹਨਾਂ ਨੇ ਕਰੀ ਫੋਨ ਤੇ ਮਿਸਤਰੀ ਨਾਲ ਗੱਲ ਤੇ ਮਿਸਤਰੀ ਕਹਿੰਦਾ ਜੀ ਨਹੀਂ ਨਹੀਂ ਰੱਖੀ ਜਾਣੀ ਹੈ ਜੀ, ਇਹਦੇ ਟੈਂਕੀ ਵਿੱਚ ਇੰਨਾ ਕੋਈ ਬੈਨੀਫਿਟ ਨਹੀਂ ਹੁੰਦਾ ਤੇ ਅਸੀਂ ਜਿੰਨੇ ਬਣਾਉਂਦੇ ਆ ਇੱਕ ਨੇ ਰੱਖਦੇ ਆ। ਤੇ ਤੁਸੀਂ ਦੱਸੋ ਜੀ ਕਮੈਂਟ ਕਰਕੇ ਵੀ ਟੈਂਕੀ ਇਸ ਪੋਜੀਸ਼ਨ ਦੇ ਉੱਤੇ ਰੱਖਣੀ ਆਪਾਂ ਨੂੰ ਸਹੀ ਰਹੂ ਜਾਂ ਗਲਤ ਰਹੂ, ਤੇ ਤੁਸੀਂ ਦੱਸਿਓ ਰਾਏ ਤੇ ਆਪਾਂ ਕੱਲ ਨੂੰ ਪਾਵਾਂਗੇ ਜੀ ਫੁੱਲ ਵੀਡੀਓ।